ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਪੰਜਾਬ ਦੇ ਗਵਾਂਢ ਵਿੱਚ ਅਸਮਾਨ 'ਚੋਂ ਦਿਖੀ ਅਜੀਬੋ ਗਰੀਬ ਰੋਸ਼ਨੀ ਵਾਲੀ ਲਾਈਨ। ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਦੇਖ ਲਿਓ, ਤੁਹਾਨੂੰ ਪੂਰੀ ਖਬਰ ਦਾ ਪਤਾ ਲੱਗ ਜਾਏਗਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਸੋ ਇਸੇ ਦੌੜ ਦੇ ਵਿੱਚ ਐਲਨ ਮਸਕ ਪਿੱਛੇ ਨਹੀਂ ਹਨ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਅਤੇ ਲਖੀਮਪੁਰ ਖੀਰੀ ਵਰਗੇ ਕਈ ਸ਼ਹਿਰਾਂ ਵਿੱਚ 12 ਸਤੰਬਰ ਦੀ ਰਾਤ ਨੂੰ ਅਸਮਾਨ ਵਿੱਚ ਇੱਕ ਰੋਸ਼ਨੀ ਦੀ ਲਾਈਨ ਦਿਖਾਈ ਦਿੱਤੀ। ਇਹ ਰੋਸ਼ਨੀ ਦੀ ਕਤਾਰ ਰਾਤ ਵਿੱਚ ਅਜੀਬ ਜਿਹੀ ਆਕਿਰਤੀ ਤਿਆਰ ਕਰ ਰਹੀ ਸੀ, ਜਿਸ ਨੂੰ ਲੈ ਕੇ ਐਲਨ ਮਸਕ ਵੱਲੋਂ ਸਟਾਰਲਿੰਕ ਇੰਟਰਨੈਟ ਸੈਟੇਲਾਈਟ ਦੀ ਝਲਕ ਵਿੱਚੋਂ ਨਜ਼ਰ ਆ ਰਹੀ ਹੈ ਜੀ। ਸੋਮਵਾਰ ਨੂੰ ਭਾਰਤ ਦੇ ਅਸਮਾਨਾਂ ਤੋਂ ਲੰਘੀ ਐਲਨ ਮਸਕ ਦੀਆਂ ਸੈਟੇਲਾਈਟ ਨੂੰ ਹਰ ਦੂਜੇ ਮਹੀਨੇ ਆਪਣੇ ਫਾਲਕਨ 9 ਰਾਕਟ ਤੋਂ ਪੁਲਾੜ ਵਿੱਚ ਛੱਡਦੇ ਨੇ। ਇਸ ਦੇ ਰੈਫਰੀ ਦੇ 2 ਸਟੇਜ ਹੁੰਦੇ ਨੇ। ਪਹਿਲੇ ਲਾਂਚ ਹੋਣ ਤੋਂ ਬਾਅਦ ਭਾਰਤ 'ਤੇ 9 ਮਹੀਨਿਆਂ ਬਾਅਦ ਵਾਪਸ ਪਰਤ ਆਉਂਦਾ। ਦੂਜਾ ਸੈਟੇਲਾਈਟ ਨੂੰ ਧਰਤੀ ਦੀ ਰੇਤਲੀ ਗਲਾਸ ਵਿੱਚ ਸਥਾਪਿਤ ਕਰਨਾ ਹੈ। ਦਸੰਬਰ ਦੇ ਮਹੀਨੇ ਵਿੱਚ ਪੰਜਾਬ 'ਚੋਂ ਸਟਾਰਲਿੰਕ ਸੈਟੇਲਾਈਟਸ ਦੇਖਣ ਨੂੰ ਮਿਲੇ ਸਨ। ਲੋਕਾਂ ਨੇ ਅਸਮਾਨ ਦੇ ਵਿੱਚ ਅਜੀਬੋ ਗਰੀਬ ਚੀਜ਼ਾਂ ਦੇਖਣ ਨੂੰ ਗੱਲ ਕਹੀ ਆ, ਪਰ ਹੁਣ ਜਿਸ ਪ੍ਰਕਾਰ UP ਦੇ ਸ਼ਹਿਰਾਂ ਵਿੱਚ ਅਸਮਾਨੀ ਬਿਜਲੀ ਦੇਖੀ ਗਈ ਹੈ, ਜਿਸ ਨੂੰ ਲੈ ਕੇ ਹੁਣ ਅਨੁਮਾਨ ਲਾਏ ਜਾ ਰਹੇ ਨੇ ਕਿ ਪੰਜਾਬ ਕੀ ਪੂਰੀ ਦੁਨੀਆ ਭਰ ਦੇ ਵਿੱਚ ਹੁਣ ਇੰਟਰਨੈੱਟ ਸਪੀਡ ਤੇਜ਼ ਹੋਣ ਵਾਲੀ ਹੈ। ਧੰਨਵਾਦ।